रखा होया है, यह कॉपी रखी हुई है, लाइसेंस रखे हुए ने। फौजा जिहड़ियां गुरु के लाडलियां फौजा ने कदे लाइसेंस बना रही हैं जी? ये साडा खालसा फौज दे लाइसेंस न, ते खालसा राज दे लाइसेंस न साडे। ते जिहड़े आज अंग्रेजां ने साडे कालता साहब ते कब्जा करन दे खातर बनावटी खालसा साजिया, ते ओ अज गुलाम होए अज भी फिरदे न, ते उन्हां दे कारण ही साडा कालता साहब अज भी अंग्रेजां कोले गुलाम। तुसीं कह रहे हो बनावटी खालसा, और तुसीं कह रहे हो कि गुरु साहब ने लाडलियां फौजां जिहड़ियां साजियां, खालसा राज दी तुसीं गल कर रहे हो, इन्हां चीज़ां नूं विस्तार नाल दसोगे? जानना चाहणगे साडे जिहड़े स्रोते भी ने, उह वी देखणा चाहणगे। 1845 दे विच जदों अखीरली जंग मुदकी दी होई अपनी खालसा राज दी, माई जिंद कौर ने अकालता साहब के जहेदार नूं चिट्ठी लिखी भी बाबा जी साथों गदार ज्यादा पैदा हो गए, अंग्रेज उत्ते चढ़दे हुंदे ने, खालसा राज खतरे च। वो नगारे ते चोब लगी, सारा खालसा पंथ कत्तर होया। बाबा जी ने हुक्म करता भी घोड़िया दी काठियां पाओ भाई, मैदान जंग दे मैदान च जाओ। उस बाद सरकार साडे विच दखलदाजी करके, श्रोमणी कमेटी ने दखलदाजी करके साडा पंथ पाया, जिहड़ा बलबीर सिंह पुलिसां दे विच घिरिया बैठा है। इहने पंज टोटे करते बंदे ने साडे दल, इह सरकारां दे अनुसार चलदे ने, इह सरकारां सदे खालसे नूं दब के रखदे। हुण साडे ते परचे झूठे पाउंदे ने सिंघां दे उत्ते, ते इहनूं दोशाउणियां देण दे नूं। ग्रंथपुर मेरा रूप है, खास खालसे हूँ मैं करूँ अनुमान, खालसा ही मेरी जिंद जान, खालसा ही मेरा धर्म है। ये खालसा कालपुरख की फौज है, जी शहनशाह है, शहनशाह के पुत्र है। जी तुसी देख लो D5 चैनल पंजाबी। कौमी इंसाफ मोर्चा लग्या होया चंडीगढ़ ते मोहाली दे बॉर्डर ते, उस मोर्चे दे विच तुहानूं कई तरीके दे जिहड़े दृश्य दिखाई देणगे। पिछले दिनां च असीं बहुत सारे दृश्य दिखाए भी ने, किते जे दवाइयां वाले बैठे होए ने, देसी दवाइयां दी गलबात हो रही है, किते पाठ हो रहा है, ते किते गतके खेडे जा रहे ने, या फिर किते घोड़े जिहड़े ने ओह बैठे ने। ते इत्थे इक जगह ते बाबा जी बैठे ने, भाई बैलो सब तो पहलो जथेदार मेला सिंह जी, जथे प्रबंधक प्रचार बुढ़ा दल बैठे ने इत्थे। ते ओह उन्हां दे पिछे जिहड़ा इक बैनर लग्या ओह हैगा इत्थे शस्त्रां दे नवे लाइसेंस बनाए जांदे ने, अते रिन्यू भी किते जांदे हन बुढ़ा दल। इस जिहड़ियां गुरु के लाडलियां फौजां ने सजे बैठे ने सिंह साहब, उन्हां नाल गलबात करदे आ। बाबा जी सति श्री अकाल। वाहिगुरु जी का खालसा, वाहिगुरु जी की फतेह। बाबा जी गुरु की लाडलियां फौजां इत्थे लाइसेंस बना रही ने, असीं देख रहे हां तुसीं, इह संदूक रख्या होया है, इह कॉपी रखी हुई है, लाइसेंस रखे हुए ने। फौजां जिहड़ियां गुरु की लाडलियां फौजां ने कदे लाइसेंस बना रही जी? इह अकाल पुरख की फौज है, कलगीधर पातशाह ने पंथ 1699 की विसाखी नूं साजिया, सब तरह के वस्त्र उतार के, ते खालसा फौज के वस्त्र नीला चोला तैयार प्रत्यार खालसा साजे महाराज ने। ये साडा खालसा फौज दे लाइसेंस न, ते खालसा राज दे लाइसेंस न साडे। ये साडा खालसा फौज है, खालसा राज भी है खालसे दा, असीं भोगी जाने हैं। ते जिहड़े आज अंग्रेजां ने साडे कालता साहब ते कब्जा करन दे खातर बनावटी खालसा साजे, ते ओह अज गुलाम होए अज भी फिरदे न, ते उन्हां दे कारण ही साडा कालता साहब अज भी अंग्रेजां कोले गुलाम है। जिहड़ा तुसीं कह रहे हो बनावटी खालसा, और तुसीं कह रहे हो कि गुरु साहब ने लाडलियां फौजां जिहड़ियां साजियां, खालसा राज दी तुसीं गल कर रहे हो, इन्हां चीज़ां नूं विस्तार नाल दसोगे? जानना चाहणगे साडे जिहड़े स्रोते भी ने, उह वी देखणा चाहणगे। 1845 दे विच जदों अखीरली जंग मुदकी दी होई अपनी खालसा राज दी, माई जिंद कौर ने अकालता साहब के जहेदार नूं चिट्ठी लिखी भी बाबा जी साथों गदार ज्यादा पैदा हो गए, अंग्रेज उत्ते चढ़दे हुंदे ने, खालसा राज खतरे च है, तुसीं साडी मदद करो। अकाल तख्त के जहेदार उदों
सिंह साहब जहदर बाबा हनुमान सिंह जी सी जी दा ओ सामने गुरुद्वारा साहब है सुहाणे दे विच। ते बुड्ढे दल दे भी जथेदार सुंदे सन अकाल तख्त साहब दा जहदार ते अकाल तख्त साहब दा जहदार भी हुंदा सी। इहदा उद्दों बाद 1845 तों बाद इन्हां ने जदों सिंघां नूं पता लग्गिया बाबा जी ने चिट्ठी पढ़ी ते उन्होंने नगारे ते चोब लाई। जदों नगारे ते चोब लगदी है उदों कोई चीज़ वरतारा वरतदा जां कोले खालसा आउंदा वी की गल है। वह नगारे ते चोब लगी सारा खालसा पंथ कत्तर होया। बाबा जी ने हुक्म करता भी घोड़िया दीआं काठियां पाओ भाई मैदान जंग दे मैदान च जाणा आपां शॉर्टकट करदे हां थोड़ा जिहा। उत्थों मुदकी दी जंग भेड़ हुई गदार हुण बिक चुके सी जिहड़े तीन वजीर सी उन्हां ने की करिया डोगरियां ने सरों भरती है गोली छिक्के दी था ते जदों अंग्रेजां दा मुठभेड़ हुई ते उन्हां दे जाके सरों डिगदी उन्हां दे गोलियां सीना पाड़दियां खालसे दा। खालसे नूं इह चीज़ दा पता लग गया उन्हां ने की करिया तेगां धूलियां। बाबा जी कहिंदा वी हले ना तेगां धूलो अंग्रेजां दे कतलाम करते कट कट ढेर लाते। जदों खालसा सानूं पता वी हले दे विच आ जांदा उदों रुकदा नहीं किसे तों। महाराज दी शक्ति पावर ऐसी है जी कि महाराज कहिंदा जब लग खालसा रहे न्यारा तब लग तेज देऊं मैं सारा जब गए पेपर नहीं करीत मैं ना करूँ इनकी प्रतीत। आ साडी बेप्रतीत होई पई है असीं नहरा बन छड गए। उस तों बाद उत्थों जंग लड़दे लड़दे पटियाले दे विच आए 80,000 घोड़ सवार सी पैदल भी सी। पटियाले दे विच खालसे ने उतारा किया दुख निवारण साहब दे आली जगह ते। इन्हें गाह दा टोभा वजदा हुंदा सी खालसा लवे लाउणे चार छपारे उतरिया घोड़े लगे लंगर पानी लग्या सजाउण दा संगतां थक्कियां टुट्टियां जंग दियां। करम सिंह राजे ने आपदियां तोपां दा फैर खोल दिता निहत्थे बैठे 30-35-32,000 लिखिया कितें 48,000-64,000 लिखिया भाव हजारां दी गिणती दे विच खालसा शहीद किया। बाबे हनुमान सिंह जी ने खद्दर दा खेस दौड़ा बांह ते चढ़ा के तोप च थुन्निया राजे पाजे मंगदे फिरोंगे राज खत्म तोप बंद करती इत्थों चाला मारिया राजपुरे जाके फिर जंग होई। फिर सहाणे दे विच जाके इत्थे बाबा जी दे गोला वज्जा 90 साल दी उम्र दे विच। जिन्ने बुढ़े दल दे जथेदार होए न पिछोकड़ सारे जंगा युद्धां दे मूहरे खड़ते रहन कौम दे। ते इसे लोट ही बाबा जी ने भी पहरा नवाया। अज भी सतवें जहेदार सन बुढ़ा दल अकाली फूला सुवारी आए उन्होंने भी मरणजीत सिंह वर्गियां नूं राज कराया। उस तो बाद अज भी 15-16 जथेदार सिंह साहब जहदर बाबा मान सिंह जी अकाली पहला इसे बुढ़े दल ने सिंघू बार्डर के उत्ते घोड़े बन्ने सिखां नूं उत्थों दिल्ली नूं जित के आए। 70-75 साल की उम्र के फिर संगतां नाल मैदान दे विच उतरिया होया है फौज लैके। असीं श्रोमणी पंथ अकाली बुढ़ा दल पंजवें तख्त की फौज है सिंह साहब जहदर बाबा मान सिंह जी अकाली साडे पंथ पातशाह ने साडे जथेदार ने। बाबा जी तुसीं अकाली शब्द दा बार बार यूज कर रहे हो प्रयोग कर रहे हो जिहड़ा मतलब कि अकाली शब्द दा दूजे पासे जिहड़ी गल है कि जिहड़े तुहाडे निहंगां दे जथे हुंदे ने ओह 13-14 ने मेरे ख्याल च जिन्ना कि मैनूं पता है उहदे विच तरना दल बुढ़ा दल ते कुछ होर भी ने काफ़ी सारे ने पर मेन जिहड़े इहदे च आंदे ने तरना दल ते बुढ़ा दल दो जथे मेरे ख्याल च ज़्यादा जिहड़े ने अगे हो के हुंदे ने ते जिहड़ा बुढ़ा दल है ना इह पेड है नवाब कपूर सिंह जी ने फिर उदों दल ज्यादा हो गया ना लंगर पानी का नहीं हुंदा सी घोड़ियां दी रस्तां बातां दा औखा सी क्यों पंथ सीगा पहला सारे नंग सिंघ फौजां हुंदियां। बाबा जिहड़ा महाराज रणजीत सिंह सी ओह भी नंगा सिंघां दा बच्चा सी ठीक है उदों फिर पंज बनाते सीगे वी औखा हो जांदा फिर लंगर पानी का तां करके बुढ़ा दल आ जिहड़ी जड़ है इह ते जिहड़ी आ फलवाड़ी आ होर नेकां तरहां दे वक्खरो वक्खरियां खेडां बणाईआं होईआं ये भी है फलवाड़ी जो गई बुढ़े दल ने सबू निशान नगारे दते है ये पंथ बुढ़ा दल ही है। ये भी सरकार इनू बहुत दबण से लगी हुई है। बाबा संता सू वे एक बुढ़ा दल से उदू बाद सरकार साढ़े दखलदाजी करके श्रोमणी कमेटी ने दखलदाजी करके साडा पंथ पाड़िया बलबीर सिंह राही
जिहड़ा बलबीर सिंह पुलिसां दे विच घिरिया बैठा इहने पंज टोटे करते बंदे ने साडे दल दे इह सरकारां दे अनुसार चलदे ने इह सरकारां सदी खालसे नूं दब के रखदियां हुण साडे ते परचे झूठे पाउंदे ने सिंघां दे उत्ते ते इहनूं दो छावणियां दे इहनें उह क्योंकि इह सरकार अंग्रेजां दे अंडर है जदों 1845 दे विच खालसा जिहड़ा रह गया उह अंग्रेजां दे नाल लग के साडे इहनां लोकां दे गदारां ने मरवाया 1920 ਦੇ ਵਿੱਚ ਇਹਨਾਂ ਨੇ ਅਕਾਲੀ ਦਲ ਅਕਾਲੀ ਫੌਜ ਦੇ ਖਿਲਾਫ ਖੜਾ ਕੀਤਾ ਅੰਗਰੇਜ਼ਾਂ ਦਾ ਸਾਰੇ ਅੰਗਰੇਜ਼ ਨੇ ਉੱਥੇ ਪੜੇ ਨੇ ਸਾਰੇ 25 ਦੇ ਵਿੱਚ ਇਹਨਾਂ ਨੂੰ ਗੁਰਦੁਆਰੇ ਲਿਖਤੇ ਉਹਨਾਂ ਨੇ ਖਾਲਸਾ ਕਮਜ਼ੋਰ ਕਰਤਾ ਖਾਲਸਾ ਹੀ ਲੜਦਾ ਸੀ ਨਾ ਇਹਦਾ ਗਦਾਰ ਉਹਨਾਂ ਦੇ ਨਾਲ ਸੀ ਉਹਨਾਂ ਨੇ ਸ਼੍ਰੋਮਣੀ ਕਮੇਟੀ ਗਦਾਰਾਂ ਨੂੰ ਲਿਖਤੀ ਕੋਈ ਗੁਰਦੁਆਰਿਆਂ ਦਾ ਰੌਲਾ ਨਹੀਂ ਸੀ ਸਭ ਸਟੰਟ ਨੇ ਜਿਵੇਂ ਅੱਜ ਖੇਡਦੇ ਨੇ ਬਿਲਕੁਲ ਕਿਉਂਕਿ ਅੰਗਰੇਜ਼ਾਂ ਨੇ ਕਾਲਤਾ ਸਾਹਿਬ ਤੇ ਕਬਜ਼ਾ ਕਰਨਾ ਸੀ ਗੁਰਦੁਆਰੇ ਦੀ ਗੱਲ ਕੀਤੀ ਹੈ ਬਾਬਾ ਜੀ ਗੁਰਦੁਆਰੇ ਜਿਹੜੇ ਨੇ ਵੱਖ-ਵੱਖ ਨੇ ਕੁਝ ਤੁਹਾਡੇ ਜਿਹੜੇ ਨਿਹੰਗਾਂ ਦੇ ਗੁਰਦੁਆਰੇ ਹੁੰਦੇ ਕੁਝ ਵੱਖ ਤਰੀਕੇ ਦੇ ਹੁੰਦੇ ਜਦੋਂ ਤੱਕ ਮੈਨੂੰ ਪਤਾ ਜੇ ਮੈਂ ਗਲਤ ਕਹਿ ਰਹੀ ਹਾਂ ਮੈਨੂੰ ਕਰੈਕਟ ਕਰ ਦੇਣਾ ਠੀਕ ਕਰ ਦੇਣਾ ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਤੇ ਨਾਲ ਦਸਮ ਗ੍ਰੰਥ ਦਾ ਵੀ ਉੱਥੇ ਮੇਰੇ ਖਿਆਲ ਉੱਥੇ ਰੱਖਿਆ ਹੁੰਦਾ ਸ਼ਾਇਦ ਇਸ ਤਰ੍ਹਾਂ ਦਾ ਹੀ ਹੈ ਕੁਝ ਸਾਡੇ ਦਸਵੇਂ ਪਾਤਸ਼ਾਹ ਪਿਤਾ ਜੀ ਨੇ ਜਿੱਥੇ ਦਬਦਬੇ ਦੀ ਧਰਤੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਨੂੰ ਸੰਪੂਰਨ ਤੌਰ ਤੇ ਦੁਬਾਰਾ ਲਿਖਤ ਕਰਾਈ ਉੱਥੇ ਬੈਠਿਆ ਨਹੀਂ ਕਿੰਨੀ ਵੱਡੀ ਖੇਡ ਹੋਊਦੇ ਕਿੰਨੇ ਭਗਤਾਂ ਦੀ ਬਾਣੀ ਉੱਥੇ ਬੈਠਾ ਨਹੀਂ ਉਚਾਰਤੀ ਹੈ ਐਸੇ ਰੋਡ ਮੁੱਖ ਦੇ ਵਿੱਚੋਂ ਦਸਮ ਗ੍ਰੰਥ ਵੀ ਉਚਾਰਿਆ ਇੱਕ ਸਰਵਲੋਕ ਗ੍ਰੰਥ ਹੈ ਉਹ ਵੀ ਮੁੱਖ ਚੋਂ ਉਚਾਰਿਆ ਹੋਇਆ ਉਹਦੇ ਚ ਕੀ ਖਾਸ ਸਰਵਲੋਕ ਗ੍ਰੰਥ ਮੇਰਾ ਰੂਪ ਹੈ ਖਾਸ ਖਾਲਸੇ ਹੂੰ ਮੈਂ ਕਰੂੰ ਅਨਮਾਲ ਖਾਲਸਾ ਹੀ ਮੇਰੀ ਜਿੰਦ ਜਾਨ ਖਾਲਸਾ ਹੀ ਮੇਰਾ ਧਰਮ ਅਨਮਾਲ ਖਾਲਸੇ ਨੂੰ ਵਡਿਆਈ ਦਿੱਤੀ ਉਹਦੇ ਵਿੱਚ ਮਾਰੇ ਨੇ ਤੇ ਦੂਜਾ ਜਿੰਨੇ ਯੋਧਿਆਂ ਦੇ ਜੰਗਾਂ ਯੁੱਧਾਂ ਦੀ ਸਾਰਿਆਂ ਚ ਬਾਣੀ ਹੈ ਜਿੱਥੇ ਤੱਕ ਦਸਮ ਗ੍ਰੰਥ ਨੂੰ ਸ਼ਲੀਲ ਮੰਨਦੇ ਨੇ ਲੋਕ ਉਹਦੇ ਵਿੱਚ ਤਾਂ ਪਹਿਲਾਂ ਹੀ ਦਿੱਤਾ ਹੋਇਆ ਵੀ ਜੇ ਇਸ ਲੋਟ ਤੁਹਾਡੇ ਕੋਲੇ ਆ ਕੇ ਕੋਈ ਲੱਛਣ ਕਰੇ ਜੀਵ ਉਹਦੇ ਵਿੱਚ ਆ ਉਹਦੇ ਮਨ ਦੇ ਵਿੱਚ ਆ ਚੱਲਦਾ ਹੁੰਦਾ ਜੇ ਐਸੇ ਲੱਛਣ ਕਰੇ ਭਾਵੇਂ ਸਾਡੇ ਇੱਕ ਪਰਿਵਾਰ ਦਾ ਮੈਂਬਰ ਆ ਭਾਵੇਂ ਬਾਹਰ ਲੈ ਖਾਲਸੇ ਨੂੰ ਸੁਚੇਤ ਕੀਤਾ ਵੀ ਤੂੰ ਤਿਆਰ ਪਰ ਤਿਆਰ ਨਾ ਦੇਖੀ ਕਿਤੇ ਮਾਰ ਚ ਆ ਜੇ ਕਿਸੇ ਗੱਲ ਦੇ ਵਿੱਚ ਜਦੋਂ ਤੇਰੇ ਕੋਲੇ ਆ ਕੇ ਐਸੇ ਲੱਛਣ ਕੋਈ ਜਨਾਨੀ ਕਰੇ ਤਾਂ ਉਹਦੇ ਅੰਦਰ ਆ ਚੱਲਦਾ ਹੁੰਦਾ ਤੇ ਉਹਨੂੰ ਅਸ਼ਲੀਲ ਮੰਨ ਕੇ ਸਾਡੇ ਲੋਕਾਂ ਨੇ ਰੌਲਾ ਪਾਇਆ ਕਿ ਉਹਦੇ ਵਿੱਚ ਬਰਕਤ ਹੈ ਸਾਡੇ ਪਿਓ ਨੇ ਜਿਹੜੀ ਗੱਲ ਤੋਂ ਸਾਨੂੰ ਸੁਚੇਤ ਕੀਤਾ ਹੈ ਅਸੀਂ ਉਹ ਤੋਂ ਸੁਚੇਤ ਹੋਏ ਹਾਂ ਜੇ ਲੋਕਾਂ ਨੂੰ ਮਾੜੀ ਲੱਗਦੀ ਹੈ ਨਾ ਮੰਨਣ ਸਾਨੂੰ ਕੋਈ ਨਹੀਂ ਕਿਉਂਕਿ ਮਹਾਰਾਜ ਤਾਂ ਸਿੰਘ ਹੀ ਨਹੀਂ ਇਹ ਜਿਹੜਾ ਵਰਦੀ ਹੈ ਇਹ ਅੰਗਰੇਜ਼ਾਂ ਨੇ ਵਰਦੀ ਪਾਈ ਹੈ ਇਹ ਸ਼ਾਸਤਰ ਵੀ ਲਹਾਤੇ ਵਸਤਰ ਵੀ ਲਹਾਤੇ ਗੁਰਦੁਆਰੇ ਵੀ ਸਾਥੋਂ ਦੂਰ ਕਰਤੇ ਭਾਵ ਖਾਲਸੇ ਪੰਥ ਨੂੰ ਕਮਜ਼ੋਰ ਕਰਨ ਖਾਤਰ ਆਹ ਜਿਹੜਾ ਅਕਾਲੀ ਦਲ ਬੋਲਦੇ ਆ ਜਾਂ ਹੋਰ ਸਿਆਸੀ ਪਾਰਟੀਆਂ ਅਕਾਲੀ ਦਲ ਹੀ ਬਣਿਆ ਨਾ ਇਹਨਾਂ ਨੇ ਗੁਰਦੁਆਰਿਆਂ ਤੇ ਕਬਜ਼ੇ ਕੀਤੇ ਹੋਏ ਨੇ ਅੰਗਰੇਜ਼ ਹੈ ਅੱਜ ਵੀ ਸਾਡਾ ਅਕਾਲਤਾ ਸਾਹਿਬ ਅੰਗਰੇਜ਼ਾਂ ਕੋਲ ਹੈ ਅੱਜ ਵੀ ਅੰਗਰੇਜ਼ਾਂ ਦੇ ਅੰਡਰ ਹੈ ਸਾਨੂੰ ਕੀ ਦਿੱਤਾ ਅਸੀਂ ਕੋਈ ਆਜ਼ਾਦ ਨਹੀਂ ਹੋਏ ਅਸੀਂ ਗੁਲਾਮ ਹੋਏ ਹਾਂ ਸਾਡੇ ਗੁਰਦੁਆਰਿਆਂ ਦੇ ਵੋਟਾਂ ਪੈਣ ਲੱਗਦੀਆਂ ਅਸੀਂ ਵਾਅਦਾ ਕਰਦੇ ਹਾਂ ਸੰਗਤ ਤਿਆਰ ਪ੍ਰਤਿਆਰ ਹੋਵੇ ਜਿਹੜੇ ਆ ਗੁਰਦੁਆਰੇ ਨਾ ਇਹਨਾਂ ਦੇ ਸਕੂਲ ਕਾਲਜ ਖੋਲਾਂਗੇ ਸੰਗਤ ਸਾਡੇ ਨਾਲ ਜੁੜੇ ਇਹਨਾਂ ਨੂੰ ਚੋਰਾਂ ਨੂੰ ਖੰਦੇੜ ਗਏ ਆਪਾਂ ਅੰਗਰੇਜ਼ਾਂ ਨੂੰ ਜਵਾਕਾਂ ਨੂੰ ਇੱਥੇ ਆਈਲੈਟਸ ਕਰਾ ਕੇ ਜਾਂਦੇ ਆ ਜਵਾਕ ਗਾਹਾਂ ਡਿਗਰੀ ਵੇਲੇ ਕਿੰਨਾ ਪੈਸਾ ਲੱਗਦਾ ਸਾਡੇ ਬੱਚੇ ਜਿਸਮ ਵੇਚਦੇ ਨੇ ਅਸੀਂ ਇੱਥੇ ਕੋਰਸ ਕਰਾਵਾਂਗੇ ਸਾਰਾ ਫਰੀ ਸਾਰੀ ਵਿੱਦਿਆ ਫਰੀ ਸਾਰੀ ਹੈਲਥ ਫਰੀ ਇੱਥੋਂ ਸਾਡੇ ਬੱਚੇ ਡਿਗਰੀਆਂ ਕਰਕੇ ਜਾਣ ਉੱਚੀ ਪੜ੍ਹਾਈ ਦੇ ਨਾਲ ਉੱਥੇ ਜਾ ਕੇ ਰਾਜ ਕਰਨ ਖਾਲਸਾ ਸਤਿਗੁਰ ਨੇ ਐਂ ਬਣਾਇਆ ਇਹਨਾਂ ਨੇ ਸਾਡੇ ਜਵਾਕ ਭਖਾਰੀ ਬਣਾਤੇ ਕਿਉਂਕਿ ਇਹ ਬਾਹਰਲੇ ਦੇਸ਼ਾਂ ਨਾਲ ਰਲੇ ਹੋਏ ਨੇ ਕੋਈ ਤਾਂ ਅਮਰੀਕਾ ਦਾ ਏਜੰਟ ਹੈ ਕੋਈ ਇੰਗਲੈਂਡ ਦਾ ਏਜੰਟ ਹੈ ਕੋਈ ਕਿਸੇ ਦਾ ਏਜੰਟ ਹੈ ਇਹ ਜਿਹੜੇ ਤਰ੍ਹਾਂ ਤਰ੍ਹਾਂ ਦੇ ਨਾਅਰੇ ਦਿੰਦੇ ਆ ਨਾ ਇਹ ਖਾਲਸਾ ਰਾਜ ਮੂਹਰੇ ਰੋੜਾ ਹੈ ਸਾਡੇ ਨੌਜਵਾਨਾਂ ਦਾ ਦਿਮਾਗ ਉੱਧਰ ਖਿੱਚ ਲੈਂਦੇ ਨੇ ਅਸੀਂ ਵਾਅਦਾ ਕਰਦੇ ਹਾਂ ਜੇ ਨੌਜਵਾਨਾਂ ਨੇ ਰਾਜ ਲੈਣਾ ਨਾ ਪੰਜ ਸਿੰਘ ਬਾਣਾ ਪਾ ਕੇ ਇੱਕ ਪਿੰਡ ਵਿੱਚ ਦਫ਼ਤਰ ਖੋਲਣ ਦੇਖੋ ਮਰਦਮ ਸਮਾਰੀ ਕਰਨ ਬਰੀਕੀ ਤੌਰ 'ਤੇ ਵੱਡੇ ਰਜਿਸਟਰ ਲਾ ਕੇ ਬਾਣੇ ਦੇ ਵਿੱਚ ਹਰੇਕ ਘਰ ਦੇ ਵਿੱਚ ਜਾਣ ਕਿੰਨੀ ਯੋਗਤਾ ਬੱਚੇ ਦੀ ਹੈ ਕੋਈ ਉਹਨਾਂ ਦੀ ਦੁੱਖ ਤਕਲੀਫ ਆ ਘਰ ਦੀ ਨੋਟ ਕਰਨ ਕਿੰਨੀਆਂ ਧੀਆਂ ਭੈਣਾਂ ਬੈਠੀਆਂ ਉਹ ਨੋਟ ਕਰਨ ਕਿੰਨੇ ਗੋਡਿਆਂ ਵਾਲੇ ਨੇ ਜਿਹਦੇ ਲਾਈਟ ਨੂੰ ਦਿੱਕ ਨਹੀਂ ਜਾਂਦਾ ਕਿੰਨੇ ਗੋਡਿਆਂ ਵਾਲੇ ਮਰੀਜ਼ ਹੈ ਕਿੰਨੇ ਟੀਬੀ ਵਾਲੇ ਹੈ ਕਿੰਨੇ ਕੈਂਸਰ ਵਾਲੇ ਹੈ ਕਿੰਨੇ ਦਿਮਾਗੀ ਪਰੇਸ਼ਾਨ ਹੈ ਕਿੰਨੇ ਹਾਰਟ ਅਟੈਕ ਵਾਲੇ ਨੇ ਇਹਨਾਂ ਨੂੰ ਕੀ ਕਰੋ ਇਦਾਂ ਦਾ ਡਾਟਾ ਬਣ ਕੇ ਕੀ ਬਣੇਗਾ ਇਹਦੀ ਲਿਸਟ ਬਣਾਈ ਜਾਵੇ ਸਰਕਾਰ ਫਰੀ ਹੈਲਥ ਤੇ ਬਣੀ ਹੈ ਇਹ ਸਾਡਾ ਸਰਕਾਰ ਖਾਲਸਾ ਪੰਥ ਦੀ ਪਹਿਲੀ ਝਲਕ ਹੈ ਖਾਲਸਾ ਰਾਜ ਦੀ ਖਾਲਸਾ ਸਮਾਜ ਸੇਵੀ ਮੁੜ ਕੇ MLA ਨੂੰ ਲਦਾਉਣ ਇਹ ਵੀ ਆਹ ਚੱਕ ਪਹਿਲਾਂ ਸ਼ੁਗਰ ਨਹੀਂ ਕਰਦੇ ਹੁੰਦੇ ਤੜਕੇ ਉੱਠ ਕੇ ਪਹਿਲਾਂ ਘਰ ਦਾ ਮਰੀਜ਼ ਲੈ ਕੇ ਜਾਂਦੇ ਹੁੰਦੇ ਨੇ ਇਹ ਤੇਰਾ ਹਲਕਾ ਜਿਹੜਾ ਇਹ ਤੇਰਾ ਘਰ ਹੈ ਇਹਨਾਂ ਨੇ ਕਦੇ ਆ ਕੇ ਨਹੀਂ ਪੁੱਛਿਆ ਇਹਨਾਂ ਦੀਆਂ ਟੌਹਰਾਂ ਦੇ ਵਿੱਚ ਲੱਗੇ ਹੁਣ ਸਾਡੇ ਇਹ ਨੌਕਰ ਨੇ
असीं तनखाह दिंदे आ, असीं इन्हां नूं कहिंदे आ पहिलां मरीज़ चक्को पिंडां दे, पिंडां दे लोकां नूं कहिंदे आ वी मर्द मुसमार ही मारो, इन्हां नूं तां असीं उत्थे ही रोक लवांगे सरकार नूं। तां सरकार कोल की है, खालसे कोल जो कुछ है, धीआं भैणां दे केस उत्थे हल करन वाले आ, धीआं भैणां तड़फदियां, सानूं इत्थे फोन आउंदे ने। इन्हां दे नकली खालसा है जिहड़ा विदेशी बाणा पाया इन्हां दे, इह महाराज दे घर दे उल्ट है। इन्हां नूं विचार करनी चाहीदा, लोकां नूं सोचना चाहीदा, विचार अगे विचारी है कि जिहड़ा साडे बाणा पाया है, हुण आह मुंडे खड़े है, अंग्रेजी बाणा इन्हां दे, अंग्रेज खालसा है, ते अंग्रेज खालसा पंथ खालसा किवें बणूगा? ठीक है ना गल, इह बाणा लाउण ओ ला दिओ विदेशी बाणा, ओ राज चक्को खालसे दा, सिंगो ला दिओ विदेशी बाणा, ओ खा राज लै लो खालसे दा, बीबी खालसा राज खालसे कोल है, मर्दम समारियां करके सरकार नूं चुकाउण मरीज। बाबा जी तुसीं ऐ इत्थे कॉपियां लै के बैठे होए हो, तुसीं शस्त्र बना के दे रहे हो, ए शस्त्रां तो की मतलब हैगा, ते किस तरह दे लाइसेंस बना रहे हो, केड़े केड़े शस्त्र हुंदे है, केड़े केड़े शस्त्र, क्योंकि मैं उधर देख रही हां कि उत्थे छोटियां जां डंडियां नाल प्रैक्टिस कर रहे ने बच्चे, ते उहदे बाद शस्त्र ते उह की वक की चीज़ है? इधर करी माता जा उधर नूं, आओ शास्त्र देख लो, आओ साडे शास्त्रां ते आ साडियां खेडां है, आ साडा योगा हो रहा है खालसे दा, ये असीं योगा करते हैं, नौजवान योगा करते ने, खालसे दा योगा है, दुनिया किवें योगा करदी है विंगे देते हो गए, खालसा मैदान च योगा करता है। ये खालसा जिहड़ा जिहड़े शस्त्र तुसीं दिंदे हो, वह शस्त्र किहड़े किहड़े ने जिहड़े रख सकदे इहदे च? ਜਿਹੜਾ ਗੋਲੀ ਬਰੂਦ ਵਾਲਾ ਹੈਗਾ, ਜਿਹੜਾ ਸਿੱਕੇ ਵਾਲਾ ਹੁੰਦਾ, ਉਹ ਵੀ ਹੈ ਕਿਹੜਾ? ਕੋਈ ਰਫਲ ਬੰਦੂਕ ਹੈ, ਕੋਈ ਪਿਸਤੌਲ ਹੈ, ਰਾਮ ਜੰਗਾ ਕਹਿੰਦੇ ਅਸੀਂ ਉਹਨੂੰ, ਪਿਸਤੌਲ ਨੂੰ ਰਾਮ ਜੰਗਾ ਕਹਿੰਦੇ ਨੇ, ਉਹ ਤਾਂ ਦੇਖੋ ਸਰਕਾਰ ਬਣਾਉਂਦੀ ਹੈ। ਠੀਕ ਹੈ, ਨਜਾਇਜ਼ ਦੇ ਅਸੀਂ ਕਿਸੇ ਦੇ ਹੱਕ 'ਚ ਨਹੀਂ ਹਾਂ, ਨਜਾਇਜ਼ ਨਜਾਇਜ਼ ਹੀ ਹੁੰਦਾ। ਜੇ ਅਸੀਂ ਖਾਲਸਾ ਨਜਾਇਜ਼ ਕਹਿ ਸਕਦੇ ਹਾਂ, ਵੀ ਇਹ ਨਜਾਇਜ਼ ਖਾਲਸਾ ਅੰਗਰੇਜ਼ਾਂ ਨੇ ਬਣਾਇਆ ਪਿਆ, ਠੀਕ ਹੈ, ਬਨੌਟੀ ਖੜੀ ਕਰੀ ਪਈ ਹੈ, ਇਹ ਸਾਰੇ ਮਹਾਰਾਜ ਦੇ ਘਰ ਦਾ ਵਿਰੋਧ ਕਰਦੇ ਫਿਰਦੇ ਨੇ, ਇਹ ਮਹਾਰਾਜ ਦਾ ਖਾਲਸਾ ਨਹੀਂ, ਗੁਰੂ ਘਰ ਦੇ ਵਿਰੋਧੀ ਹੈ। ਸ਼ਾਸਤਰ ਜਿੰਨੇ ਗੁਰਦੁਆਰੇ ਗਏ ਹੋ ਬੀਬੀ ਵੱਡੇ ਸਥਾਨਾਂ ਤੇ, ਹਾਂਜੀ ਹਾਂਜੀ, ਜਿੰਨੇ ਉਹਦੇ ਮੂਹਰੇ ਪਏ ਹੁੰਦੇ ਨੇ ਉਹਨਾਂ ਦਾ, ਤੇ ਕੋਈ ਇਹਦੀ ਗਿਣਤੀ ਮਿੰਤੀ ਹੁੰਦੀ ਹੈ ਬਈ ਕਿੰਨੇ ਰੱਖ ਸਕਦੇ ਕੋਈ ਸ਼ਸਤਰ, ਕਿੰਨੇ ਨਹੀਂ, ਕਿੰਨਿਆਂ ਦਾ ਲਾਇਸੈਂਸ ਬਣ ਸਕਦਾ ਹੈ? ਪਹਿਨ ਕੇ ਰੱਖ ਸਕਦਾ ਹਰ ਵਕਤ, ਪੰਜ ਸੱਤ ਦੂਜਾ ਰੱਖੇ ਉਹਦੀ ਮੌਜ ਹੈ, ਖਾਲਸਾ ਮਾਲਕਾਂ ਹੀ ਸ਼ਾਸਤਰਾਂ ਦੇ, ਜਿੰਨੇ ਮਰਜ਼ੀ ਰੱਖ ਸਕਦਾ ਹੈ, ਹੋਰ ਪੂਜਾ ਕਰਦਾ ਸ਼ਾਸਤਰਾਂ ਦੀ, ਖਾਲਸਾ ਪੁਜਾਰੀ ਹੈ, ਅਕਾਲ ਦਾ ਵੀ ਪੁਜਾਰੀ ਹੈ ਤੇ ਸ਼ਾਸਤਰਾਂ ਦਾ ਵੀ ਪੁਜਾਰੀ ਹੈ, ਕਿਉਂਕਿ ਖਾਲਸਾ ਮਹਾਰਾਜ ਨੇ ਭੇਡ ਆਖਿਆ, ਜਿੰਨਾ ਚਿਰ ਸ਼ਾਸਤਰ ਨਹੀਂ, ਦਾੜੀ 'ਚ ਵੀ ਹੱਥ ਪੈਂਦਾ, ਕੇਸਾਂ 'ਚ ਵੀ ਹੱਥ ਪੈਂਦਾ, ਫਿਰ ਉਹ ਜਿਹੜਾ ਹੱਥ ਪਾਉਣ ਆਉਂਦਾ ਹੈ ਉਹਨੂੰ ਫਿਰ ਜਵਾਬ ਤਾਂ ਸ਼ਾਸਤਰ ਨਾਲ ਹੀ ਦਿੱਤਾ ਜਾਂਦਾ ਨਾ। ਇੱਕ ਅਸੀਂ ਸਮਾਜ ਸੇਵੀ ਵੀ ਹੈ, ਖਾਲਸਾ ਕਾਲ ਪੁਰਖ ਦੀ ਫੌਜ ਹੈ, ਅਤੇ ਫੌਜ ਕੋਲ ਤਾਂ ਜ਼ਰੂਰੀ ਹੁੰਦੇ ਆ ਸ਼ਾਸਤਰ, ਜੇ ਫੌਜ ਕੋਲ ਸ਼ਾਸਤਰ ਨਾ ਹੋਵੇ ਤਾਂ ਫੌਜੀ ਕਾਹਦਾ? ਜ਼ਿਆਦਾਤਰ ਜੇ ਅਸੀਂ ਨਿਹੰਗ ਸਿੰਘਾਂ ਦੀ ਗੱਲ ਕਰੀਏ ਤੇ ਉਹਨਾਂ ਦੇ ਬਾਰੇ ਇਹੀ ਗੱਲ ਹੁੰਦੀ ਹੈ ਕਿ ਲੜਾਕੇ ਹੁੰਦੇ ਜੀ, ਵਾਰੀਅਰ ਹੁੰਦੇ ਹੈ, ਮਤਲਬ ਇਹ ਇੱਕ ਤਰ੍ਹਾਂ ਦੇ ਯੋਧਾ ਕੌਮ ਹੈਗੀ ਹੈ। ਤੇ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਤੁਸੀਂ ਕਹਿ ਰਹੇ ਸਮਾਜ ਸੇਵੀ ਵੀ ਹੁੰਦੇ ਹੈ ਔਰ ਦੂਜੇ ਤਰੀਕੇ ਦੇ ਕੰਮ ਵੀ ਕਰਦੇ, ਫਰਕ ਕੀ ਹੈ? ਮਤਲਬ ਕਿ ਯੋਧਾ ਕਦੋਂ ਹੁੰਦੇ, ਕਿਉਂਕਿ ਜਿਹੜੀ ਉਹਨਾਂ ਦਾ ਬਾਣਾ ਹੈਗਾ, ਜਿਹੜਾ ਉਹਨਾਂ ਦਾ ਤਿਆਰ ਹੋਣਾ, ਜਿਵੇਂ ਤੁਹਾਡਾ ਸਰੂਪ ਦੇਖੀ ਹੈ ਅਸੀਂ, ਤੁਹਾਡੇ ਹਰ ਚੀਜ਼ ਹਰ ਇਸ ਟਾਈਮ ਤਿਆਰ ਪਰ ਤਿਆਰ ਐਵੇਂ ਲੱਗ ਰਹੇ ਹੋ ਜਿਵੇਂ ਯੁੱਧ ਲਈ ਤੁਸੀਂ ਨਿਕਲਣ ਨੂੰ ਹੁਣੀ ਤਿਆਰ ਹੈਗੇ ਹੋ, ਉਸ ਤਰੀਕੇ ਦਾ ਬਾਣਾ ਤੁਹਾਡਾ ਹੈਗਾ, ਤੇ ਕਿਸ ਤਰੀਕੇ ਦੇ ਨਾਲ ਸਮਾਜ ਸੇਵੀ ਔਰ ਇਸ ਤਰੀਕੇ ਦਾ ਇੱਕ ਯੋਧਾ ਵਾਲਾ ਬਾਣਾ ਕਿਵੇਂ ਫਰਕ ਕਰੋਗੇ ਇਸ 'ਚ? ਦਸਵੇਂ ਪਾਤਸ਼ਾਹ ਨੇ ਸਾਰੇ ਸਮਾਜ ਨੂੰ ਦਿੱਤਾ ਸੀ ਬਾਣਾ, ਇਹ ਇਕੱਲੇ ਅਸੀਂ ਉਹਨਾਂ ਦੀ ਗੱਲ ਸਮਝੀ ਹੈ ਤੇ ਲੋਕਾਂ ਨੇ ਗੱਲ ਸਮਝੀ ਨਹੀਂ, ਇਹਨਾਂ ਨੇ ਲੀਡਰਾਂ ਦੀ ਸਮਝੀ ਹੈ, ਜਿਨ੍ਹਾਂ ਨੇ ਬਾਣਾ ਲਹਾਇਆ ਅੰਗਰੇਜ਼ਾਂ ਨਾਲ ਰਲ ਕੇ, ਜਿਨ੍ਹਾਂ ਨੇ ਸਾਡੇ ਟੇਢੇ ਢੰਗ ਨਾਲ ਰਾਜ ਕਰਦਾ, ਅਸੀਂ ਵਾਅਦਾ ਕਰਦੇ ਹਾਂ ਸੰਗ ਦਾ ਬਾਣਾ ਪਾਉਣ, ਅਤੇ ਇਹੀ ਲੀਡਰ ਤੁਹਾਨੂੰ ਸਾਹਮਣੇ ਪੇਸ਼ ਕਰਾਂਗੇ ਫੜ ਕੇ, ਜਿਹੜਾ ਅਸੀਂ ਕਿਸੇ ਸਰਕਾਰ ਤੋਂ ਨਹੀਂ ਮੰਗਦੇ, ਜਿਹੜੇ ਨਿਹੰਗ ਸਿੰਘ ਹੈ, ਇਨਸਾਫ ਇਹਦਾ ਬੇਅਬਦੀਆਂ ਦਾ, ਅਸੀਂ ਕੌਮ ਨੂੰ ਕਹਿੰਦੇ ਹਾਂ ਵੀ ਤੁਸੀਂ ਬਾਣਾ ਪਹਿਨੋ ਸਤਿਗੁਰਾਂ ਦਾ, ਇਹਨਾਂ ਨਹੀਂ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਤਿਆਰ ਪਰ ਤਿਆਰ ਖਾਲਸਾ ਸਜੋ ਅਤੇ ਆਪਦਾ ਰਾਜ ਲਾਗੂ ਕਰੋ। ਇਹ ਖਾਲਸਾ ਕਾਲ ਪੁਰਖ ਦੀ ਫੌਜ ਹੈ, ਅਸੀਂ ਚੈਨ ਚਾਹ ਹੈ, ਚੈਨ ਸ਼ਾਹ ਦੇ ਪੁੱਤਰ ਹੈ। ਬਾਬਾ ਜੀ ਖਾਲਸਾ ਖਾਲਸਾ ਰਾਜ ਖਾਲਸਾ ਰਾਜ ਤੋਂ ਤੁਹਾਡਾ ਮਤਲਬ ਕੀ ਹੈ? ਤੇ ਖਾਲਸਾ ਰਾਜ ਤੋਂ ਸਮਾਜ ਸੇਵੀ ਹੋ ਕੇ ਖਾਲਸਾ ਸਭ ਦੇ ਦੁੱਖ ਸੁੱਖ ਸੁਣਨੇ, ਤੇ ਜਿਹੜੇ ਆਹ ਲੀਡਰ ਫਿਰਦੇ ਆ ਇਹਨਾਂ ਨੂੰ ਕਾਬੂ ਕਰਨਾ, ਇਹ ਕਾਨੂੰਨ ਦੇ ਵਿੱਚ ਸਾਰੇ ਚੋਰ ਨੇ, ਤੇ ਜਦੋਂ ਖਾਲਸਾ ਮੈਦਾਨ 'ਚ ਆ ਗਿਆ ਤੇ ਇਹਨਾਂ ਸਾਰਿਆਂ ਤੋਂ
चोरां नूं काबू करांगे, किसे नूं नहीं छड्दे। 1845 तो लैके अंग्रेजां नाल रले ने, इन्हां तों सारा हिसाब किताब लैणा सी। इह जांच दा विशा वी आ तुहाडे चैनल दा, ही असीं बेनती करदे हां जिथे तक कोई नॉलेज रखदा है, इह जांच दा विशा है। 1845 तो लैके जांच होनी चाहीदी है वी किन्ना किन्ना ने खालसा नां रल के मारिया, किन्ना किन्ना ने गतिविधियां ने जिहड़े हुण साडे तरह तरह के नारे दिंदे ने, उन्हां नूं वी पता वी वर्दी दे विच खालसा राज है। फिर उन्होंने पुत्रां नूं राज नहीं मिलता, इन्हां नूं तां घंटे च फड़ लेणे जे वर्दी पाली चोर ना। पर हुण पता लग गया दुनिया नूं वी सारे चोर ने। जे हुण जिहड़ा गाह वाला आउंदा है विदेशी बाणे वाला, ओह वी उन्हां दा ही है। इह तां संगतां नूं नीला बाणा सतगुरां वाला पाउणा पैणा है। आ सारियां बीमारियां खत्म हो जाणगियां। ना कोई कमेटी की लोड़ है, ना किसी की होर लोड़ है, ना किसी यूनियन की लोड़ है। एक नीले निशान थले सतगुर के थले कट्ठे हो ते सारियां बीमारियां मरदियां ने। सर्वलोह का मतलब की है? सर्वलोह के भांडे मैं देख रही हूँ जिहड़े तुहाडे निहंग सिंह ने उही उहदे च यूज करते हमेशा। सर्वलोह का की मतलब हैगा? तो दूजे पास जिहड़ा हैगा कि उहनूं कहिंदे अपने जिहड़ा छौणी हुंदी है तुहाडी, छौणी तो की मतलब हैगा? छौणी साडे फौज आ सी, महाराज ने साजी ते फौज छौणी फौज च ही रहिंदी है, छौणियां च रहिंदी है ना फौज। जिहड़े गुरद्वारे आ ना इह तां सारी साडे ने, पंथ दे ने, समझ गए। जिहड़े लोग अंग्रेज बड़े होए ने इह सानूं कमजोर करन खातर है। इहनां दा सारिआं दा मसला इह, कोई वड्डी संपर्दा ही आ उहनूं पाड़ देणा। इहनां ने लीडरां ने अकल कढ के इहनां ने राज करना है। इह चोर जिद्दां कौम नूं जाग आ गई, बहुत जागी है हुण, भर्ती देखो किन्नी है। फिर आ देखो जे जिहड़ी गल उहने सानूं खंदेड़ खप्पे दी करदी, डराउण दी गल करदी सी, हुण खालसे ने पड़ा ला लिया, असीं पड़ा रोज़ ही लाउणे आ, ठीक है। तो नाले तो प्रचार करते हैं सिक्खी का, तो नाले शास्त्र विद्या का। इतने स्कूल लगे हुए हूँ, हाँ स्कूल लगे हुए हूँ, इतने पढ़ाई का भी स्कूल लगता, आ भी लगता है। जो देश विदेश दंगत वो आ जाए खालसा स्कूल, तो दूजा नंबर जोड़े इतने मोहाली वाले है, चंडीगढ़ वाले है, ये जोड़े नौजवान गतका सीखना चाहते हैं ना। नौजवान इतने ऐ कहें भी सानू सीखी जे कितने, वो हम इतने आके सीख सकते हैं। 3 बजे तो 5 बजे तक रोजाना यह स्कूल की क्लास लग्या करूगी। यह जड़ा इस पासे वाला जड़ा सबजैक्ट है ये इत्थे चलिया करेगा। दूजा नंबर श्रोमणी पंथ अकाली बुढ़ा दल पंजवां तख्त है, ये यूनीवर्सिटी आ, यूनीवर्सिटी इत्थे आके चंडीगढ़ दे विच बहेगी है। ना तो सानू किसी नूं असीं डराउने आ, ना डरदे आ, एक बेनती भी करदे आ। देखो ये ऐसा घर आ महाराज का, चल के आ इहनूं देग ते चढ़ के आ इहनूं तेग। जे कोई चढ़ के आऊगा मत सोचे भी तेग नहीं चलूगी, चढ़ के आया तो तेग खड़कू। क्यों? असं घर की मर्यादा असं भंग नहीं कर सकते, जान जा सकती है, पर चढ़ के आए नूं असी ये नहीं है भी चढ़ के आए तो मूहरे असी आत्म सरपण कर लाँगे या होर साढ़े ना दूर खड़ के गल ही करना है ना, तो गल साढ़े ना ऊ बह के कर। मुख्यमंत्री करे सदे असी पंथ वाले आ जाने, अभी तो हमायती हैं सब दे, कोई साड़ी सियासी नहीं हाँ असी, कोई साड़ी पार्टी नहीं। हुण असीं इह भी दसना चाहुंदे आ वी जो जिहड़ा मोर्चा है खालसे हत्थ है, इत्थे कोई सियासी पार्टी लाहा नहीं लै सकदी। बाबा जी आम तौर ते जिद्दां वी पिछले जे कोई भी तुसीं याद कर लो, कोई भी पिछला इतिहास दे विच होए होए वरतारे जिन्ने भी ने, सारे वरतारियां दे विच जिहड़े मुद्दे हुंदे आ कोई होर हुंदे आ, उहनां दा जिहड़ा टीचा हुंदा कुछ होर हुंदा है, पर उहदे बाद कितें ना कितें गल जिहड़ी है जदों हमले दी या एक दूजे दे सामने तेगां खड़कण दी आ जांदी, उहदे बाद हमेशा मैसेज गलत चले जांदा है। उह इह चले जांदा है वी जिहड़े निहंग सिंह ने या जिहड़े सिख ने उह लड़ाकी हुंदे है। इस चीज़ ते जिहड़ी तुसीं गल कर रहे हो उहदे विच तां मैनूं जो समझ आई है, जिन्नी कु मैनूं समझ आई है, उह इह समझ आई है कि जिहड़ा वी जुल्म हुंदा है उहनूं नहीं खालसा सहिंदा, अदरवाइज जिहड़ा हैगा कोई भी आवे उहदा सत्कार भी है, प्यार भी है, ते उसदा उहदा ओट आसरा भी उहनूं दिंदे आ, सारी चीज़ ठीक है। पर इह जिहड़ा सुनेहा है इह हजे तक उस तरीके नाल प्रचार इहदा हो क्यों नहीं सकिआ, उस तरीके नाल पहुँच क्यों नहीं सकिआ, लोगों के दिमाग 'च उस तरह दी गल्लां क्यों चलदियां? इह जिहड़ा राज सी ना अंग्रेज राज सी, हुण साडे दी देख लै, साडे श्रोमणी पंथ अकाली बुढ़े दल दे विच घट्टो घट 100 सिंघ ते झूठा परचा पाया होया सिर्फ दबण खातर, भी असीं नहीं मानते। ना तो श्रोमणी कमेटी नूं मानते हैं, ना श्रोमणी कमेटी के चुने हुए जथेदारां नूं मानते हैं, असीं जिहड़े सरकारी है। असीं तां खालसा है,
ਇਹ ਪਾਤਸ਼ਾਹੀ ਆ ਸਾਡੇ ਕੋਲੇ ਆ ਸਾਡੀ ਜਨਤਾ ਹੈ ਇਹਨਾਂ ਨੂੰ ਡਰਨ ਦੀ ਕੀ ਲੋੜ ਹੈ ਜਨਤਾ ਨੂੰ ਸਿਕਿਉਰਟੀ ਇਹਨਾਂ ਦੀ ਜੇ ਦੁੱਖ ਤਕਲੀਫਾਂ ਦੇਣ ਦਰਖਾਸਤਾਂ ਸਾਨੂੰ ਜੇ ਕਿਸੇ ਨੂੰ ਤਕਲੀਫ ਆ ਸਾਨੂੰ ਦਰਖਾਸਤ ਦੇ ਸਕਦਾ ਪੰਥ ਨੂੰ ਭਾਵੇਂ ਕਿਸੇ ਅਫਸਰ ਤੇ ਦੇ ਦੇ ਪੁੱਛਾਂਗੇ ਉਹਨੂੰ ਜਾ ਕੇ ਇੱਥੋਂ ਦੀ ਨਹੀਂ ਪੁੱਛਾਂਗੇ ਜੱਜ ਵੀਰ ਦੀ ਪੁੱਛ ਲਾਂਗੇ ਕਾਨੂੰਨ ਤਾਂ ਸਾਰੇ ਵਾਸਤੇ ਇੱਕੋ ਜਿਹਾ ਨਾ ਹੁਣ ਇਹ ਅਨਪੜ੍ਹ ਤਾਂ ਨਹੀਂ ਹੈ ਮਤ ਸੋਚਣ ਵੀ ਇਹ ਅਨਪੜ੍ਹ ਸਭ ਗੁਰੂ ਕੇ ਲਾਲ ਦੀਆਂ ਫੌਜਾਂ ਰਹਾਨੀਆਂ 'ਚ ਵੀ ਅੱਗੇ ਨੇ ਲੋਕਾਂ ਨੂੰ ਅਤੇ ਪੜ੍ਹਾਈ 'ਚ ਵੀ ਅੱਗੇ ਹੈ ਸਮਝ ਗਏ ਸਾਨੂੰ ਪਤਾ ਵੀ ਹੁਣ ਜਿਹੜੀ ਆਹ ਖੇਡ ਹੈ ਇਹ ਖਾਲਸਾ ਰਾਜ ਆ ਰਿਹਾ ਬਹੁਤ ਛੇਤੀ ਖਾਲਸਾ ਰਾਜ ਆ ਰਿਹਾ ਦੁਨੀਆ ਧੜਾ ਧੜਬਾਣਾ ਪਾ ਰਹੇ ਜੇ ਮੈਂ ਹੋਰ ਬੇਨਤੀ ਕਰਦਾ ਸੰਸਾਰ ਸਾਗਰ ਦੇ ਸਿੰਘਾਂ ਨੂੰ ਜਿੱਥੇ ਤੱਕ ਕੋਈ ਸੇਵਾਦਾਰ ਹੈ ਉਹ ਭਰਾਵੋ ਕਾਸੇ ਦੀ ਲੋੜ ਨਹੀਂ ਜੰਗੀ ਬਾਣਾ ਭੇਜੋ ਮਹਾਰਾਜ ਦਾ ਜੇ ਕਿਸੇ ਨੇ ਸਹਾਇਤਾ ਭੇਜਣੀ ਆ ਨਾ ਐਹ ਵਧੀਆ ਚੰਗਾ ਨੀਲਾ ਕੱਪੜਾ ਉਹ ਮਾਲਪੁਰੀ ਵੱਜਦਾ ਕਿਹੜਾ ਉਹਦੇ ਭੇਜੋ ਲੱਖ ਚੋਲਾ ਸਜਾਈਏ ਸਾਰੀ ਦੁਨੀਆ ਨੂੰ ਠੀਕ ਆ ਗਰੀਬਾਂ ਕੋਲੇ ਵਸਤਰ ਸਾਸਤਰ ਸਾਜਣ ਦੀ ਵੀ ਖਰੀਦਣ ਦੀ ਵੀ ਲੋੜ ਹੁੰਦੀ ਹੈ ਕਈ ਵਾਰੀ ਵਿਚਾਰਿਆਂ ਕੋਲੇ ਮਾਮਲਾ ਨਹੀਂ ਹੁੰਦਾ ਜਿਨ੍ਹਾਂ ਨੇ ਵੀ ਸੇਵਾ ਕਰਨੀ ਹੈ ਇਸ ਮੋਰਚੇ ਦੀ ਅਤੇ ਖਾਲਸਾ ਵਰਦੀ ਦੇ ਭੇਜੋ ਜੰਗੀ ਬਾਣਾ ਮਹਾਰਾਜ ਦਾ ਦਮਾਲੇ ਚੋਲੇ ਕਸ਼ਹਿਰੇ ਰਾਤਰੇ ਕਮਰ ਕਸੇ ਚਾਦਰਾਂ ਚੰਗੀਆਂ ਸ਼ਸਤਰ ਖਾਲਸਾ ਮੈਦਾਨ 'ਚ ਉਤਰਿਆ ਜੇ ਤੁਸੀਂ ਭੇਜੋਗੇ ਦੜਾ ਦੜ ਸਜੀ ਜਾਂਦੇ ਆ ਸਿੰਘ ਉਹ ਆ ਕੇ ਪੁੱਛਦੇ ਆ ਬਾਬਾ ਜੀ ਲਾਇਸੈਂਸ ਦੇ ਉਹ ਵਸਤਰ ਕਿੱਥੋਂ ਲਈਏ ਅਸੀਂ ਤਾਂ ਅੱਜ ਹੀ ਪਾਉਣ ਨੂੰ ਜੀ ਕਰਦਾ ਠੀਕ ਹੈ ਕਿਉਂਕਿ ਉਹਨਾਂ ਨੇ ਸਮਝ ਲਿਆ ਇਹੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਕਹਿੰਦੇ ਆ ਕੋਈ ਮੰਗਣ ਵਾਲੀ ਗੱਲ ਨਹੀਂ ਹੈ ਇਹ ਤੁਹਾਡੀ ਜਿਹੜੀ ਸੇਵਾ ਹੈ ਵੀ ਕਿਸੇ ਨੂੰ ਪੈਸੇ ਤੁੰਨ ਦਿਓਗੇ ਕੋਈ ਜੇਬ 'ਚ ਪਾ ਕੇ ਗਾਹ ਲੰਘ ਜੂ ਅਤੇ ਭੇਜਣਾ ਤਾਂ ਵਸਤਰ ਸ਼ਸਤਰ ਰਗੜੇ ਦੀਆਂ ਰਾਸਤਾਂ ਤਿਆਰ ਪ੍ਰਤਿਆਰ ਹਰ ਪਾਸੇ ਸ਼ਹੀਦੀ ਦੇਗਾਂ ਚੱਲਦੀਆਂ ਇੱਥੇ ਵੀ ਚੱਲਦੀਆਂ ਠੀਕ ਹੈ ਜਿਨ੍ਹਾਂ ਨੇ ਅਰਦਾਸ ਕਰਾਉਣੀ ਹੈ ਉਹ ਸ਼ਹੀਦੀ ਦੇਗਾਂ ਨਾਲ ਹੀ ਹੁੰਦੀ ਹੈ ਜੇ ਅਰਦਾਸ ਕਰਾਉਣੀ ਹੋਵੇ ਰਗੜੇ ਦੀਆਂ ਰਾਸਤਾਂ ਵਾਸਤਾਂ ਆਉਂਦੀਆਂ ਰਗੜਾ ਲਾ ਕੇ ਜਿਹੜੇ ਸੂਝਵਾਨ ਲੋਕ ਨੇ ਉਹ ਗੁਰੂ ਘਰ ਦੇ ਇੱਥੋਂ ਲਿਜਾ ਪਿੰਡਾਂ 'ਚ ਜਾਂਦੇ ਆ ਉਹ ਘਰਾਂ 'ਚ ਲੈ ਕੇ ਜਾਂਦੇ ਆ ਬਾਬਾ ਜੀ ਸਾਡੇ ਘਰ ਰਗੜਾ ਲਾ ਕੇ ਅਰਦਾਸ ਕਰਕੇ ਆਓ ਨਾਲੇ ਸਿੰਘਾਂ ਦਾ ਸਤਿਕਾਰ ਕਰਦੇ ਨੇ ਇਹ ਮਰਿਆਦਾ ਜਿਹੜੀ ਪੰਥ ਵਾਲੀ ਆਪਾਂ ਨੂੰ ਲਾਗੂ ਕਰਨੀ ਪਊਗੀ ਜੇ ਤੁਸੀਂ ਖਾਲਸਾ ਰਾਜ ਚਾਹੁੰਦੇ ਹੋ ਵੀ ਧੀਆਂ ਭੈਣਾਂ ਸਾਡੀਆਂ ਸੁਰੱਖਿਅਤ ਵਸਣ ਜਿਹੜੇ ਨਸ਼ੇ ਨਸ਼ੇੜੇ ਆ ਫੰਗ ਜਾ ਕੇ ਭੱਜ ਜਾਣ ਦਾਜ ਦਹੇਜ ਖਤਮ ਹੋ ਜਾਣ ਆ ਬਿਮਾਰੀਆਂ ਲੈ ਜਾਣ ਫਿਰ ਭਰਾਵੋ ਨੀਲਾ ਬਾਣਾ ਪਹਿਨਣਾ ਪਊਗਾ ਤੁਸੀਂ ਕਿਹਾ ਵੀ ਅਸੀਂ ਜਿਹੜਾ ਹੈਗਾ ਨਾ ਉਹਨੂੰ ਨਹੀਂ ਮੰਨਦੇ SGPC ਨੂੰ ਨਹੀਂ ਮੰਨਦੇ ਤੁਸੀਂ ਇਹ ਵੀ ਕਿਹਾ ਫਿਰ ਸਰਕਾਰਾਂ ਨੂੰ ਤਾਂ ਕਿੱਥੇ ਠਹਿਰਨ ਦਿੰਦੇ ਹੋ ਸਰਕਾਰਾਂ ਵੀ ਤਾਂ ਆਪਣੀ ਇੱਕ ਅਲੱਗ ਚੀਜ਼ ਹੈਗੀ ਹੈ ਅਤੇ ਜਿਹੜਾ ਨਿਹੰਗ ਸਿੰਘ ਜੀ ਨੇ ਉਹਨਾਂ ਨੂੰ ਜੇ ਉਹਨਾਂ ਨੇ ਸਫ਼ਰ ਕਰਨਾ ਕੁਛ ਕਰਨਾ ਉਹਨਾਂ ਨੂੰ ਬੜੀਆਂ ਰਿਆਇਤਾਂ ਨੇ ਬੜੇ ਤਰੀਕੇ ਦੇ ਉਹਨਾਂ ਨੂੰ ਸਹੂਲਤਾਂ ਨੇ ਅਤੇ ਫਿਰ ਉਹ ਤਾਂ ਸਰਕਾਰਾਂ ਦੀ ਦਿੱਤੀਆਂ ਹੋਈਆਂ ਨੇ ਨਾ ਜੀ ਨਹੀਂ ਨਹੀਂ ਸਰਕਾਰਾਂ ਕਿਹਨੇ ਬਣਾਈਆਂ ਉਹ ਤਾਂ ਤਨਖਾਹੀਆਂ ਨੇ ਅਸੀਂ ਪਾਤਸ਼ਾਹ ਸੀ ਤਨਖਾਹ ਨਹੀਂ ਲੈਂਦੇ ਸਾਡੇ ਕੋਲ ਪਾਤਸ਼ਾਹ ਹੀ ਆ ਨਾ ਅਸੀਂ ਉਹ ਸੇਵਾ ਪੰਥ ਆ ਜਿਹੜਾ ਲਿੱਤ ਚੱਕਣ ਤੋਂ ਲੈ ਕੇ ਜਿਹੜਾ ਗੱਦੀ ਤੱਕ ਬੈਠਾ ਸਾਡਾ ਪੰਥ ਪਾਤਸ਼ਾਹ ਕਿਸੇ ਦੀ ਤਨਖਾਹ ਸਭ ਅਸੀਂ ਵੀ ਗ੍ਰਿਹਸਤੀ ਹਾਂ ਬਾਲ ਬੱਚੇਦਾਰ ਹੈ ਬੱਚਿਆਂ ਨੂੰ ਛੱਡ ਕੇ ਪਰਿਵਾਰ ਨੂੰ ਛੱਡ ਕੇ ਉਦੋਂ ਉੱਚੇ ਉੱਠ ਕੇ ਪੰਥ ਦੀ ਸੇਵਾ ਕਰ ਰਹੇ ਹਾਂ ਹਰੇਕ ਸੰਗਤ ਨੂੰ ਆਉਣਾ ਚਾਹੀਦਾ ਹੋਰ ਵਿਸਤਾਰਾ ਮੇਰਾ ਕਹਿਣ ਦਾ ਮਤਲਬ ਸੀ ਜਦੋਂ ਰੇਲ 'ਚ ਜਾਂਦੇ ਹੋ ਜਾਂ ਕਿਤੇ ਜਾਂਦੇ ਹੋ ਸਫ਼ਰ ਦੇ ਵਿੱਚ ਸਹੂਲਤਾਂ ਦਿੱਤੀਆਂ ਹੋਈਆਂ ਨੇ ਜਿਹੜੀਆਂ ਉਹ ਤਾਂ ਸਰਕਾਰਾਂ ਨੇ ਹੀ ਦਿੱਤੀਆਂ ਹੋਈਆਂ ਨੇ ਨਾ ਤੁਹਾਨੂੰ ਤੁਸੀਂ ਜਾ ਸਕਦੇ ਹੋ ਬਿਨਾਂ ਟਿਕਟ ਵਗੈਰਾ ਮੇਰੇ ਖਿਆਲ ਲੱਗਦੀ ਨਹੀਂ ਤੁਹਾਨੂੰ ਸਾਰਿਆਂ ਨੂੰ ਹਨਾ ਜਿਹੜੇ ਨਿਹੰਗ ਸਿੰਘ ਜਾਂਦੇ ਨੇ ਜੇ ਰੇਲ ਗੱਡੀ 'ਚ ਜਾਣਾ ਹੋਵੇ ਜੇ ਬੱਸ 'ਚ ਜਾਣਾ ਹੋਵੇ ਸਰਕਾਰਾਂ ਨੂੰ ਵੀ ਪਤਾ ਵੀ ਇਹਨਾਂ ਵੀ ਪਾਤਸ਼ਾਹ ਨੇ ਇਹ ਸਰਕਾਰਾਂ ਕਿਹੜਾ ਸਾਨੂੰ ਜਾਣਦੀਆਂ ਨਹੀਂ ਸਰਕਾਰੀ ਗੱਡੀ ਵੱਡੀਆਂ ਸੀ ਜਿਹੜੇ ਡੱਬੇ 'ਚ ਬਹਿ ਗਏ ਥੋੜ੍ਹੀ ਜਿਹਾ ਕੋਈ ਧੀ ਭੈਣ ਨੂੰ ਮੰਦਾ ਬੋਲ ਜੂ ਜਾਂ ਕਿਸੇ ਦੀ ਲੁੱਟਮਾਰ ਕਰ ਜੂਗਾ ਜਾ ਕੇ ਕੋਈ ਹੋਰ ਬਦਫੈਲੀ ਕਰ ਜੂ ਜਿੱਥੇ ਖਾਲਸਾ ਬੈਠਾ ਉੱਥੇ ਸੁਰੱਖਿਅਤ ਵੀ ਆ ਦੁਨੀਆ ਅਸੀਂ ਮਹਾਰਾਜ ਦਾ ਪਾਤਸ਼ਾਹ ਹੀ ਹੈ ਸਰਕਾਰਾਂ ਨੇ ਕੋਈ ਦਾਨ ਨਹੀਂ ਕਰਦਾ ਭੇਟਾਂ ਨਹੀਂ ਚੜਾਉਂਦਾ ਇਹ ਤਾਂ ਇਸ ਘਰ ਦੀ ਭੇਟਾ ਹੈ ਕਿ ਅਸੀਂ ਮਾਲਕ ਹਾਂ ਨਾ ਖਾਲਸਾ ਮਾਲਕ ਹੈ ਆਹ ਦੇਖ ਲਿਓ ਹੁਣ ਧੜਾ ਧੜ ਲੋਕ ਲੀਲੇ ਬਾਣੇ ਪਾਉਣ ਲੱਗ ਗਏ ਵਿਸ਼ਵ ਤਿੱਕ ਦਾ ਰਾਜ ਵਿਸਾਖੀ ਤਿੱਕ ਹੀ ਆ ਜਾਣਾ ਜੇ ਸਿੱਖਾਂ ਨੇ ਵਚਨ ਮੰਨ ਲਿਆ ਬਹੁਤ ਬਹੁਤ ਧੰਨਵਾਦ ਸਿੱਖਾਂ ਨੇ ਨਾ ਦਸਵੇਂ ਪਾਤਸ਼ਾਹ ਦਾ ਵਚਨ ਨਹੀਂ ਮੰਨਿਆ ਝੂਠਾ ਝੂਠਾ ਬਾਣਾ ਪਾਇਆ ਇਹਨਾਂ ਨੇ ਅੰਗਰੇਜ਼ਾਂ ਵਾਲਾ ਸਾਡਾ ਅਕਾਲ ਤਖ਼ਤ ਸਾਹਿਬ ਅੰਗਰੇਜ਼ਾਂ ਨੇ ਟੇਢੇ ਢੰਗ ਨਾਲ ਗੁਲਾਮ ਕੀਤਾ ਹੋਇਆ ਖਾਲਸਾ ਰਾਜ ਵਿੱਚ ਸਾਰੇ ਸੁਰੱਖਿਅਤ ਹੋਣਗੇ ਕੋਈ ਸਥਾਨ ਨਹੀਂ ਸਾਡਾ ਵੀ ਸਾਡਾ ਇੰਨੀ ਡੱਬੀ 'ਚ ਅਸੀਂ ਬੰਦ ਹੋਣਾ ਹੈ ਨਾ ਖਾਲਸਾ ਰਾਜ ਹੈ ਵਿਸ਼ਵ ਦਾ ਕੋਈ ਸਾਡਾ ਬਾਪੂ ਦੇ ਗਿਆ ਰਾਜ ਕਰਿਆ ਖਾਲਸਾ ਹੱਕੀ ਰਹੇ ਨਾ ਕੋਈ ਕਿਸੇ ਘਰ ਦੀ ਗੱਲ ਥੋੜ੍ਹੀ ਆਏ ਜਿਹੜਾ ਮੁੱਖ ਤੋਂ ਤਿੰਨੇ ਗ੍ਰੰਥ ਉਚਾਰ ਸਕਦਾ ਹੈ ਅਤੇ ਉਹਦਾ ਵਚਨ ਝੂਠਾ ਕਿਵੇਂ ਹੋ ਸਕਦਾ ਹੈ ਤੁਹਾਡੇ ਮੀਡੀਆ ਰਾਹੀਂ ਅਸੀਂ ਇਹੀ ਕਹਿੰਦੇ ਹਾਂ ਦੇਸ਼ ਸੰਗ ਦੀਆਂ ਸੰਗਤਾਂ ਨੂੰ
ਵੀ ਤਿਆਰ ਪ੍ਰਤਿਆਰ ਹੋ ਜਾਓ ਖਾਲਸਾ ਰਾਜ ਤੁਹਾਡੇ ਪਿੱਠ ਪਿੱਛੇ ਪਿਆ ਕੁਝ ਨਹੀਂ ਕਰਨਾ ਨਾ ਕਿਹਨਾਂ ਲੜਨਾ ਨਾ ਕਿਹਨਾਂ ਬੋਲਣਾ ਹੈ ਸੇਵਾ ਚੱਕਣੀ ਹੈ ਧੀਆਂ ਭੈਣਾਂ ਜਿਹੜੀਆਂ ਤੜਫਦੀਆਂ ਉਹਨਾਂ ਦਾ ਵਿਚਾਰੀਆਂ ਦਾ ਹੱਲ ਕਰੋ ਥਾਂ ਥਾਂ ਦਫ਼ਤਰ ਖੋਲਣ ਪੰਜ ਪੰਜ ਸਿੰਘ ਮੈਦਾਨ ਚ ਆਉਣ ਅਸੀਂ ਉਹਨਾਂ ਨੂੰ ਪਾਵਰਾਂ ਵੀ ਦੇਵਾਂਗੇ ਦਫ਼ਤਰ ਵੀ ਖੋਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖੁਸ਼ੀਆਂ ਦੇ ਜਕਾਰੇ ਜਾਵੇ ਨਿਹਾਲ ਹੋ ਜਾਵੇ ਸ਼ਹੀਦਾਂ ਸਿੰਘਾਂ ਨੂੰ ਭਾਵੇ ਅਕਾਲ ਇਹ ਖਾਲਸਾ ਪੰਥ ਹੈ ਇਹ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ ਸ੍ਰੀ ਅਕਾਲ ਆ ਦੇਖੋ ਆ ਜੋਗਾ ਤੇ ਦੇਖਾ ਜੋਗਾ ਦਿਖਾ ਦਿਓ ਸੰਗਤਾਂ ਨੂੰ ਖਾਲਸੇ ਦਾ ਇਹ ਖੇਡਾਂ ਮਹਾਰਾਜ ਦੀਆਂ ਦੇਖੋ ਬਹੁਤ ਬਹੁਤ ਧੰਨਵਾਦ ਜੀ ਕਿ ਬੱਚੇ ਆਏ ਦੇਖੋ ਜੀ ਇਹ ਬੀਜ ਆਏ ਖਾਲਸੇ ਦਾ ਬਾਬੇ ਫਤਿਹ ਸਿੰਘ ਦੀ ਫੌਜ ਹੋ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ ਵੀ ਧੰਨਵਾਦ ਜੀ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਗਾਜ ਗਜ ਕਾਰੇ ਜਾਵੇ ਨਿਹਾਲ ਹੋ ਜਾਵੇ ਸੋ ਫਤਿਹ ਪਾਵੇ ਸ੍ਰੀ ਅਕਾਲ ਹੋ ਲਾ ਦਿਓ ਵਿਦੇਸ਼ੀ ਵਾਰਾ ਹੋ ਰਾਜ ਲੈ ਜੋ ਖਾਲਸੇ ਦਾ ਸਿੰਘੋ ਲਾ ਦਿਓ ਵਿਦੇਸ਼ੀ ਵਾਰਾ ਹੋ ਰਾਜ ਲੈ ਜੋ ਖਾਲਸੇ ਦਾ ਸਿੰਘੋ ਲਾ ਦਿਓ ਅੰਗਰੇਜ਼ੀ ਵਾਰਾ ਹੋ ਲਾ ਦਿਓ ਅੰਗਰੇਜ਼ਾਂ ਵਾਲਾ ਵਾਰਾ ਹੋ ਰਾਜ ਲੈ ਜੋ ਖਾਲਸੇ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਬਹਿਲੋ ਸਭ ਤੋਂ ਪਹਿਲੋ ਜਥੇਦਾਰ ਮੇਲਾ ਸਿੰਘ ਜਥੇਬੰਦਕ ਪ੍ਰਚਾਰਕ ਬੁੱਢਾ ਦਲ ਜੇ ਕਿਸੇ ਨੇ ਰਾਜ ਲੈਣਾ ਹੋਵੇ ਜਾਂ ਕਿਸੇ ਨੇ ਇਸ ਮਸਲੇ ਦੇ ਉੱਤੇ ਡਿਬੇਟ ਕਰਨੀ ਹੋਵੇ ਤਾਂ 9417523 ਇਸੇ ਦਫ਼ਤਰ 'ਚ ਹੀ ਰਹਿੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਮਰਜ਼ੀ ਆ ਜਾਓ ਇਹ ਸਾਡੇ ਨਾਲ ਸੀਗੇ ਇੱਥੇ ਬਾਬਾ ਜੀ ਨਿਹੰਗ ਸਿੰਘ ਉਹਨਾਂ ਨੇ ਗੱਲਬਾਤ ਸਾਡੇ ਨਾਲ ਕੀਤੀ ਹੈ ਤੇ ਸਭ ਤੋਂ ਵੱਡੀ ਗੱਲ ਜਿਹੜੀ ਉਹਨਾਂ ਨੇ ਕੀਤੀ ਹੈ ਕਿ ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਗੁਰੂ ਸਾਹਿਬ ਨੇ ਆਪ ਸਜਾਈਆਂ ਸੀਗੀਆਂ ਆਪ ਸਜਾ ਕੇ ਉਹਨਾਂ ਨੇ ਇਹ ਫੌਜ ਤਿਆਰ ਕੀਤੀ ਸੀਗੀ ਉਸ ਟਾਈਮ ਇਤਿਹਾਸ ਦੇ ਪੰਨਿਆਂ ਵਿੱਚ ਇਸ ਫੌਜ ਦੀ ਬਹੁਤ ਲੋੜ ਸੀਗੀ ਔਰ ਉਦੋਂ ਤੋਂ ਇਹ ਫੌਜਾਂ ਜਿਹੜੀਆਂ ਨੇ ਇਸੇ ਤਰੀਕੇ ਨਾਲ ਤਿਆਰ ਬਰ ਤਿਆਰ ਜਿਹੜੀਆਂ ਨੇ ਤੁਰੀਆਂ ਚਲੀਆਂ ਆ ਰਹੀਆਂ ਉਹਨਾਂ ਨੇ ਕਿਹਾ ਕਿ ਇਹੀ ਖਾਲਸਾ ਰਾਜ ਹੈਗਾ ਖਾਲਸਾ ਰਾਜ ਦਾ ਮਤਲਬ ਬੇਸਿਕਲੀ ਇਹ ਹੈਗਾ ਕਿ ਜੇ ਕੋਈ ਚੜ ਕੇ ਆਵੇ ਮੀਨਸ ਕਿ ਜੇ ਕੋਈ ਹਮਲਾ ਕਰਦਾ ਤਾਂ ਫਿਰ ਖਾਲਸਾ ਜਿਹੜਾ ਉਹ ਤੇਗ ਚੁੱਕ ਲੈਂਦਾ ਉਹ ਹਮੇਸ਼ਾ ਸ਼ਸਤਰ ਚੱਕ ਲੈਂਦਾ ਪਰ ਜੇ ਕੋਈ ਆਰਾਮ ਨਾਲ ਆਵੇ ਪਿਆਰ ਨਾਲ ਆਵੇ ਤਾਂ ਉਹਦਾ ਸਤਿਕਾਰ ਹੁੰਦਾ ਉਹਨੂੰ ਦੇਗ ਜਿਹੜੀ ਹੈ ਉਹ ਵਰਤਾਈ ਜਾਂਦੀ ਹੈ ਮੀਨਸ ਉਹਦਾ ਸੇਵਾ ਵੀ ਕੀਤੀ ਜਾਂਦੀ ਹੈ ਉਹਨਾਂ ਨੇ ਕਿਹਾ ਇਹ ਅਸਲ 'ਚ ਖਾਲਸਾ ਰਾਜ ਹੈਗਾ ਕਿ ਜਿਹੜਾ ਜ਼ੁਲਮ ਕਰਦਾ ਉਹਨੂੰ ਟੱਕਰ ਦਿੰਦੇ ਨੇ ਤੇ ਜੇ ਕੋਈ ਪਿਆਰ ਨਾਲ ਜਾਂ ਕੋਈ ਮਜ਼ਲੂਮ ਹੁੰਦਾ ਉਹਦੀ ਹਮੇਸ਼ਾ ਸੇਵਾ ਕੀਤੀ ਜਾਂਦੀ ਹੈ ਤੇ ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਖਾਲਸਾ ਰਾਜ ਜਿਹੜਾ ਹੈਗਾ ਉਹ ਗੁਰੂ ਨੇ ਹੀ ਹਮੇਸ਼ਾ ਦਿੱਤਾ ਹੈ ਇਸ ਤੋਂ ਇਹੀ ਗੱਲ ਲੱਗਦੀ ਹੈ ਕਿ ਝੂਲਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ ਇਸ ਗੱਲ ਨੂੰ ਲੈ ਕੇ ਬਾਬਾ ਜੀ ਨੇ ਅੱਜ ਸਾਡੇ ਨਾਲ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ ਸਾਨੂੰ ਵੀ ਚੰਗਾ ਲੱਗਿਆ ਇਹਨਾਂ ਨਾਲ ਗੱਲਬਾਤ ਕਰਕੇ ਸਮਝਣ ਦੀ ਤੇ ਖਾਸ ਕਰਕੇ ਜੇ ਅਸੀਂ ਗੱਲ ਕਰੀਏ ਸਿੱਖ ਇਤਿਹਾਸ ਨੂੰ ਸਮਝਣ ਦੀ ਸਾਨੂੰ ਜਿਹੜੀ ਹੈ ਇੱਥੋਂ ਹੋਰ ਵੀ ਜ਼ਿਆਦਾ ਇਹੋ ਜਿਹੇ ਵਤਾਰਿਆਂ ਤੋਂ ਪਤਾ ਲੱਗਦਾ ਹੈ ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ ਮੋਹਾਲੀ ਤੁਸੀਂ ਦੇਖਦੇ ਰਹੋ D5 ਚੈਨਲ ਪੰਜਾਬੀ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਫ਼ਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ ਖੁੱਲਾਂਗੇ ਅੰਦਰੂਨੀ ਰਾਜ ਬਣਾਂਗੇ ਬੁਲੰਦ ਆਵਾਜ਼ ਖੇਡ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਲ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ਧਰੋਹਰ ਸਿਹਤ ਔਰ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਰ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ D5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ ਬੈਲ ਆਈਕਨ ਤੇ ਕਲਿੱਕ ਕਰੋ